ਮੀਨਾ ਬਿਸਮਿਲਲਾਹ ਨਾਮ ਏ ਸ਼ਹਿਜ਼ਾਦਾ ਕਾਸਿਮ ਬਗਦਾਦ ਦੇ ਕੈਦੀ ਦਾ ਬਚੜਾ ਹੁਸੈਨ ਦੀ ਮਹਾਰਾਜੀ ਹੋ ਜਦ ਅਸੀਂ ਤਿਆਰੀ ਮੁਕੰਮਲ ਮਾਂ ਆਪ ਕਰਾਈ ਤਿਆਰੀ ਮਾਂ ਆਪ ਕਰਵਾਈ ਸੋਹਣਾ ਪੁੱਤਰ ਡੀਹੀਂ ਦੇ ਟਾਈਮ ਇਹਨਾਂ ਭੇਣੀ ਦੇ ਡੇਧਿਆਂ ਨਟੂਰ ਅੱਗੇ ਤੇਰੇ ਪਿਓ ਦੀ ਕੈਦ ਕੁਰੋਨੀਆਂ ਨਾ ਵੱਧ ਤੇਰੇ ਵਿਛੋੜੇ ਕੁਰੋਸ ਡੀ ਲਹਣ ਦੇ ਬਿਸਮਿਲਲਾਹ ਹੁਸੈਨ ਦੀ ਮਹਾਰਾਜੀ ਹੋਵੇ ਡੀ ਲਹਣ ਦੇ ਰਾਤ ਧੰਮਣ ਦੇ ਪਾਕ ਭੇਣੀ ਕੋ ਸਮਣ ਦੇ ਮੈਂ ਆਪ ਜਗੇ ਸਾਂ ਸ਼ਹਿਜ਼ਾਦਾ ਬਿਸਤਰ ਤੇ ਤੁਰੀ ਸੈਣ ਮੁਸੱਲੇ ਇਬਾਦਤ ਤੇ ਖਾਲਿਕ ਦੇ ਸਜਦੇ ਕਨੂੰ ਫਾਰਿਗ ਥੀਂਦੀ ਏ ਸੁੱਤੇ ਹੋਏ ਪੁੱਤਰ ਦਾ ਮੂੰਹ ਚੁੰਮ ਕੇ ਫਰਮੈਂਦੀ ਏ ਸ਼ਾਲਾ ਆਰਾਮ ਦੀਆਂ ਨੀਂਦਰਾਂ ਵਾਤੀ ਇਵੇਂ ਸਮਝਦਾ ਰਹੇ ਜਿਵੇਂ ਅੱਜ ਦੀ ਰਾਤ ਸੁੱਤਾ ਪਏ ਅਧਰਾਤ ਢਲੀ ਮੁੰਡਾ ਹਲਾ ਕੇ ਫਰਮੈਂਦੀ ਏ ਕਾਸਿਮ ਅੱਖੀ ਭਾਲ ਬਾਬੇ ਕੋ ਮਿਲਣ ਬਗਦਾਦ ਨਹੀਂ ਵੀ ਵੰਜਣਾ ਸ਼ਹਿਜ਼ਾਦਾ ਬੇਦਾਰ ਥੀ ਏ ਮੇਰੀ ਪਾਕ ਸ਼ਹਿਜ਼ਾਦੀ ਦੇਖ ਕੇ ਫਰਮੈਂਦੀ ਏ ਸੋਹਣਾ ਬਚੜਾ ਦੇਖ ਘਿਨ ਭੇਣੀ ਹਿੰਦੀ ਨਿਮਾਜ਼ ਚ ਪਿਓ ਕੋ ਆਖੇ ਚਾ ਬਾਬਾ ਤੇਰੀ ਕੈਦ ਦੀ ਕਸਮ ਏ ਜਦਾਂ ਦਾ ਤੂੰ ਕੈਦ ਚ ਗਈ ਏ ਨਾ ਮੇਰੀਆਂ ਭੇਣੀ ਕਾਲੀਨ ਤੇ ਸਮਝਦੀਆਂ ਨਾ ਤੁਹਾਡੇ ਬਾਅਦ ਕੋਈ ਈਦ ਮਨਾਈ ਨੇ ਨਾਲ ਇਹ ਵੀ ਆਖੇ ਚਾ ਜੋ ਅੰਮਾ ਪਈ ਪੁੱਛਦੀ ਆ ਵੀ ਅਜਣ ਚੋਖੀ ਕੈਦ ਰਹਿੰਦੀ ਆਈ ਸਫ਼ਰ ਤਵੀਲ ਜਾਂ ਕਦਾ ਨਾ ਟੁਰਨ ਦੀ ਵਜ੍ਹਾ ਤੋਂ ਮਲਿਕ ਸਾਹਿਬ ਮੈਂ ਤਾਂ ਇਵੇਂ ਆਦਾ ਰਹਿੰਦਾ ਜੋ ਪੇਰਾਂ ਦੀਆਂ ਤਲੀਆਂ ਵਾਲੇ ਪਸੀਨੇ ਨੇ ਰੰਗ ਤਬਦੀਲ ਚ ਕੀਤਾ ਇਵੇਂ ਆਖਾਂ ਨਾ ਇਹ ਰੋਂਦਾ ਹੋਇਆ ਜ਼ਮੀਨ ਤੇ ਬਹਿ ਗਏ ਬਿਸਮਿਲਲਾ ਰੋਂਦਾ ਹੋਇਆ ਮਿੱਟੀ ਤੇ ਬਹਿ ਗਏ ਆਦੇ ਇਹ ਤਾਂ ਤਲੀਆਂ ਦਾ ਖੂਨ ਏ ਜਿਗਰ ਦਾ ਲੱਗ ਵੰਜੇ ਇੱਕ ਦਫ਼ਾ ਦੇਖ ਤਾਂ ਘਿੰਨਾ ਜੋ ਤੂੰ ਨਿਭੇਂਦਾ ਕਿਵੇਂ ਪੀ ਹੈ ਚਾਰ ਸਾਲ ਦੇ ਬਾਅਦ ਸ਼ਹਿਰ ਹਿੱਲਾ ਅੱਲਾ ਦੇ ਘਰ ਕਯਾਮ ਕੀਤਾ ਨਮਾਜ਼ੀ ਏ ਨਮਾਜ਼ਾਂ ਪੜ੍ਹਦੇ ਰਹੇ ਛੇਕੜੇ ਤੇ ਇੱਕ ਨਮਾਜ਼ੀ ਏ ਜੇ ਆ ਕੇ ਨਮਾਜ਼ ਪੜ੍ਹੀ ਹੁਣ ਦੇਖੇ ਮੇਰੇ ਪੱਗ ਲਹਾ ਕੇ ਗੱਲ ਚ ਪਾਤੀ ਕਰਬਲਾ ਦੇ ਪਾਸੇ ਮੂੰਹ ਕਰਕੇ ਆਦੇ ਮੇਰਾ ਮੌਲਾ ਹੁਸੈਨ ਤੁਹਾਡੀ ਭੇਣ ਦਾ ਸ਼ਾਮ ਦੇ ਬਾਜ਼ਾਰ ਚ ਵੰਜਣ ਦਾ ਵੱਡਾ ਅਰਮਾਨ ਏ ਦੂਜਾ ਭੇਣ ਕਰਕੇ ਆਦੇ ਮੌਲਾ ਤੇਰੇ ਉਹ ਪੁੱਤਰ ਦੀ ਕੈਦ ਹੀ ਨਹੀਂ ਭੁੱਲਦੀ ਜਿਹਦਾ ਅੱਜ ਤਾਈਂ ਮੁਲਾਕਾਤ ਹੀ ਕੋਈ ਨਹੀਂ ਆਇਆ ਇਹ ਲਫ਼ਜ਼ ਆਖੇ ਤੇਰੇ ਪੀਰ ਹੱਥ ਵਧੇ ਮੋਮਿਨ ਘਬਰਾ ਗਏ ਸਈਦ ਆਦੇ ਘਬਰਾ ਨਹੀਂ ਜੇ ਕੋ ਤੂੰ ਬੈਠਾ ਰੋਂਦੇ ਨਾ ਇਹਦੇ ਮਿਲਣ ਵਾਸਤੇ ਮੈਂ 18 ਰੋਂਦੀਆਂ ਛੋੜ ਆਇਆ ਅੱਛਾ ਮੇਰੇ ਇਮਾਮ ਦੇ ਮੰਨਣ ਵਾਲੇ ਹਾਂ ਬਤ ਆ ਮੇਰੇ ਨਾਲ ਮੇਰੇ ਘਰ ਸਾਰੀ ਰਾਤ ਰੱਜ ਕੇ ਪੁਰਸੇ ਦੇਸੂ ਬਈ ਜਨ ਮੋਮਿਨ ਅੰਦਰ ਦਾਖਲ ਥੇ ਬਚਣ ਦੀ ਹਯਾਤੀ ਹੋ ਗਈ ਤੇਰਾ ਪੀਰ ਦਰ ਤੇ ਰੁਕ ਗਏ ਮੋਮਿਨ ਦੇਖ ਕੇ ਆਦੇ ਸ਼ਹਿਜ਼ਾਦਾ ਦਰ ਤੇ ਕਿਉਂ ਖੜ ਗਏ ਅੰਦਰ ਕਿਉਂ ਨਹੀਂ ਆਂਦਾ ਸਈਦ ਆਦੇ ਅਗੂ ਪਰਦਾਦਾਰ ਹਵੇਲੀਏ ਤੇ ਮੈਂ ਪਰਦੇ ਦਾ ਬਹੁ ਵੱਡਾ ਵਾਕਿਫ ਹਾਂ ਦਸਤਰਖਾਨ ਲਾਇਆ ਸੁਣ ਲਫ਼ਜ਼ ਤੇਰੇ ਮਿਜ਼ਾਜ ਦਾ ਆ ਗਏ ਖਾਣਾ ਪੇਸ਼ ਕੀਤਾ ਤੇਰਾ ਪੀਰ ਕਈ ਵੇਲੇ ਖਾਣੇ ਤੋਂ ਦੇ ਥੇ ਕਈ ਵੇਲੇ ਮਦੀਨੇ ਤੋਂ ਦੇ ਥੇ ਕਈ ਤਾਂ ਸਮਝ ਗਏ ਉਸ ਵੱਧ ਖਾਣੇ ਤੋਂ ਦੇ ਦੇ ਵੱਲ ਮਦੀਨੇ ਤੋਂ ਮੋਮੇ ਰਾਦੇ ਰੋਂਦਾ ਵੇਨੇ ਖਾਣਾ ਨਹੀਂ ਖਾਂਦਾ ਠੱਡਾ ਸਾਹ ਭਰ ਕੇ ਰਜ਼ਾ ਦਾ ਫਿਰਾ ਫਰਮੈਂਦੇ ਅੱਗੇ 4 ਸਾਲ ਗਰੀਬ ਦੇ ਲੰਘ ਗਏ ਤਾਂ ਅੱਜ ਦੀ ਰਾਤ ਹੀ ਮੈਂ ਪਰਦੇਸੀ ਦੀ ਲੱਗ ਵਿੱਚ ਬਗੈਰ ਖਾਣਾ ਖਾਦੇ ਸਮ ਪਏ ਜੇ ਕੋ ਮਿਲਣ ਪਿਆ ਵੇਂਦਾ ਆਈ ਨਾ ਖਾਬ ਦੇ ਆਲਮੀ ਚ ਪਾਕ ਬਾਬੇ ਦੀ ਜ਼ਿਆਰਤ ਨਸੀਬ ਥਈ ਹੱਥਾਂ ਵਾਲੇ ਜ਼ੇਵਰ ਉਵੇਂ ਪਾਤੀ ਖੜੇ ਗੱਲ ਲਾ ਤਾ ਬੋਲੋ ਪੇਰਾਂ ਦੀਆਂ ਬੇੜੀਆਂ ਉਹੇ ਝੁੱਕ ਕੇ ਸੁੱਤੇ ਹੋਏ ਪੁੱਤਰ ਦਾ ਮੂੰਹ ਚੁੰਮਣ ਲੱਗੇ ਮੂੰਹ ਨਹੀਂ ਚੁੰਮ ਸਕੇ ਮੋਢੇ ਤੇ ਹੱਥ ਰੱਖ ਕੇ ਫਰਮੈਂਦੇ ਨੇ ਕਾਸਿਮ ਦੇਖ ਗਿਨ ਜਿਵੇਂ ਨਿਭੇਂਦਾ ਪੀਆਂ ਤੇ ਕੋ ਉਹੇ ਮਿਲਣ ਆਇਆ ਮੇਰਾ ਲਾਲ ਬਗਦਾਦ ਨਾਮ ਏ ਮੁਖਬਰੀ ਹੋ ਗਈ ਹੈ ਸ਼ਹਿਜ਼ਾਦੇ ਦਾ ਵੇਣ ਬੁਲਾਂਥੀ ਹੈ ਹਾਏ ਓ ਮੈਂ ਗਰੀਬ ਦੀ ਕਿਸਮਤ
ਮੋਮਿਨ ਤੜੇ ਪਿਓ ਠੇ ਰੋਂਦਾ ਕਿਉਂ ਵੇਨੇ ਆਪਣੇ ਮੁਕੱਦਰ ਤੇ ਰੋਂਦਾ ਜੇ ਕੋ ਮਿਲਣ ਪਿਆ ਵੇਨਾ ਆਮਨਾ ਇਹ ਹੁਣੇ ਜ਼ਿਆਰਤ ਥਈਏ ਤੇ ਮਨ ਹੋ ਗਈਏ ਦੇ ਕੇ ਆਦੇ ਛੜਾ ਤੇਰੇ ਕੋਲ ਤਾਂ ਨਹੀਂ ਆਇਆ ਤੇ ਕੋ ਜਗਾ ਕੇ ਮੇਰੀ ਸਿਰਾਂ ਦੀ ਆਖੜੇ ਮੋਢਾ ਹਲਾ ਕੇ ਆਦੇ ਮੋਮਿਨ ਅੱਖੀ ਭਾਲ ਮੇਰੇ ਬਚੜੇ ਪਰਦੇਸੀ ਦੀ ਬਹਰਾ ਧੋਵੀ ਰੋਂਦਾ ਵੇਂਦੇ ਰਜ਼ਾ ਦਾ ਫਿਰਾ ਮੋਮਿਨ ਆਦੇ ਰੋ ਤਾਂ ਜੋ ਮੈਂ ਤੇਰਾ ਕੁਝ ਨਾ ਲੱਗਦਾ ਹੋਵਾਂ ਇਹ ਮੇਰਾ ਘਰ ਤੇਰੀ ਦੌਲਤ ਏ ਜਿਤਨੇ ਦੀਹੀ ਜ਼ਿੰਦਗੀ ਦੇ ਹੀ ਨਹੀਂ ਮੇਰੇ ਘਰ ਚ ਰਹੋ ਤੇਰੀ ਖਿਦਮਤ ਕਰੇ ਸਾਂ ਮਦੀਨੇ ਵਾਲੇ ਸਰਦਾਰ ਮੇ ਕੋ ਦੁਆ ਕਰੇ ਸੇ ਸੈਦ ਆਦੇ ਅਗਰ ਇਹਸਾਨ ਹੀ ਕਰੇ ਨਾ ਸ਼ਰੀਫਾਂ ਕਹੇ ਤੇ ਬੋਝ ਬਣਨ ਦਾ ਮੈਂ ਆਦੀ ਕੋਈ ਨਾ ਮਜ਼ਦੂਰੀ ਕਰੇ ਸਾਂ ਪਕਾ ਦੇਸੋ ਤੁਹਾਡੇ ਹੱਕ ਚ ਦੁਆ ਕਰੇ ਸਾਂ ਚਾਚਾ ਸਾਈਂ ਲਾਹਣੀ ਤਾਂ ਹੈ ਨਾ ਦਾੜੀ ਬੋਲੋ ਦਾੜੀ ਲਹਿ ਪਈ ਹਸਨੈਨ ਭਾਈ ਮੁਕੱਦਰ ਭੇਣੀ ਦਾ ਦਾੜੀ ਲੱਥੀ ਤੇ ਭੇਣੀ ਦੇਖੀ ਬਜ਼ੁਰਗੀ ਮੈਂ ਪੜ੍ਹਦੇ ਰਹਿੰਦੇ ਮੋਮਿਨ ਦੀਦੀ ਜਵਾਨ ਆ ਥਈ ਬੀਵੀ ਦੇ ਨਾਲ ਮਸ਼ਵਰਾ ਕੀਤਾ ਸਾਡੀ ਮਾਲੇ ਕੇ ਵਾਰਿਸ ਏ ਤੇਰੀ ਆਪਣੀ ਮਰਜ਼ੀ ਬਤ ਇਹ ਤੇਰੇ ਪੀਰ ਦੇ ਕੋਲੋਂ ਸੈਦ ਬੇ ਪਾਸੇ ਮੂੰਹ ਕਰਕੇ ਰੋਵਣ ਲੱਗ ਪਏ ਮੋਮਿਨ ਆਦੇ ਸ਼ਹਿਜ਼ਾਦਾ ਮੈਂ ਤੇਰੇ ਰੋਵਣ ਦੇ ਸਬਬ ਨੂੰ ਸਮਝ ਗਈਆਂ ਠੱਡਾ ਸਾਹ ਭਰ ਕੇ ਮੇਰਾ ਮੁਰਸ਼ਿਦ ਆਦੇ ਤੂੰ ਕਿਆ ਸਮਝੇ ਮੋਮਿਨ ਆਦੇ ਸਮਝ ਗਈਆਂ ਜੇ ਸ਼ਾਦੀ ਦੇ ਵਿੱਚ ਭੇਣ ਸ਼ਰੀਕ ਨਾ ਹੋਵੇ ਉਹ ਜੰਝ ਸੋਹਣੀ ਨਹੀਂ ਲੱਗਦੀ ਕਈ ਹੀਨੀ ਤਮਗਾ ਸੈਦ ਆਦੇ ਮੇਰੀ ਕੋਈ ਹਿੱਕੇ ਮੇਰੀਆਂ ਕੋਈ ਡੋਹੀਨ ਮੇਰੀਆਂ ਹੀਨੀ ਢੇਰ ਸਾਰੀਆਂ ਤੇ ਉਹ ਘਰ ਤੋਂ ਬਹਿਰ ਆਈ ਕਦਾ ਨਹੀਂ ਮੇਰੀਆਂ ਭੇਣੀ ਉਸੇ ਲਈ ਆਉਂਦੀਆਂ ਜਦਾਂ ਦੀਨ ਤੇ ਉਹ ਖਟੇ ਮਾਂ ਵੰਜੇ ਸ਼ਾਦੀ ਹੋ ਗਈ ਸਾਲ ਦੇ ਬਾਅਦ ਕਰੀਮ ਖਾਲਿਕ ਨੇ ਧੀ ਅਤਾ ਫਰਮਾਈ ਭੇਣ ਦੇ ਪਿਆਰ ਦੇ ਸਬਬ ਊ ਧੀ ਦਾ ਨਾਂ ਭੇਣ ਵਾਲਾ ਰੱਖਸ ਅਜਾਣੀ ਸਮਝ ਨਾ ਆਈ ਹੋਵੀ ਤਾਂ ਊ ਭੇਣ ਵਾਲਾ ਨਾਂ ਰੱਖਸ ਜਿਹੜੀ ਭਿਰਾ ਕੋ ਮਿਲਣ ਗਈ ਤੇ ਜੀਂਦੀ ਵਤਨ ਤੇ ਵਾਪਸ ਵੱਲ ਨਾ ਆਈ ਚਾਰ ਸਾਲਾਂ ਦੀ ਤੇਰੀ ਸਹਿਣ ਸਬੀਲ ਤੇ ਡਿਊਟੀ ਬਸ ਤੇਰੀ ਇੰਤਜ਼ਾਰ ਮੁਕੇਂਦਾ ਪਿਆ ਦੱਸੀਆਂ ਕੋ ਪਾਣੀ ਪਿਲਾਵੇ ਆ ਰੱਜ ਰੱਜ ਪੀਵੋ ਮੇਰੇ ਦੋ ਦਰਿਆਵਾਂ ਦੀ ਕੰਧੀ ਤੇ ਦੱਸੇ ਮਰੀ ਦੇ ਗਏ ਇੱਕ ਦੀ ਇੱਕ ਬੰਦੇ ਕੋ ਦਿੱਤਸ ਪਾਣੀ ਤੇਰੇ ਪੀਰ ਕੀਤੇ ਇਹੋ ਵੇਣ ਦੇਖ ਕੇ ਆਦੇ ਦੱਸਾ ਸਕਦੇ ਜ਼ਾਤ ਦਾ ਕੌਣ ਏ ਸਹੀ ਆਦੇ ਜਦੋਂ ਸ਼ਰੀਫ ਉਜੜ ਵੰਜੇ ਵੱਤ ਜ਼ਾਤੀ ਨਹੀਂ ਪੁੱਛੀਦੀਆਂ ਆਉਂਦੀਆਂ ਇਹ ਆਦੇ ਸੈਣ ਦੀ ਚਾਦਰ ਦਾ ਵਾਸਤਾ ਹੀ ਦੱਸਾ ਜ਼ਾਤ ਦਾ ਕੌਣ ਏ ਸਹੀ ਆਦੇ ਡਾਢਾ ਵਾਸਤਾ ਪਾਈ ਆਈ ਜੇ ਸੱਚ ਪੁੱਛਦੇ ਤਾਂ ਮੈਂ ਜ਼ਾਤ ਦਾ ਸਹੀ ਆਦਾ ਸਹੀ ਆਦੇ ਹਾਂ ਆਦੇ ਮੰਨਤ ਮੰਨਿਆ ਸੇਦੋ ਮਾਫੀ ਦੀ ਵੇ ਤੇ ਹੁਣੇ ਪੂਰੀ ਕਰੇ ਨਾ ਬਾਜ਼ਾਰ ਚ ਜ਼ਹਿਰ ਕੀ ਦੱਸ ਸ਼ਰਬਤ ਬਣਾਇਆ ਸਹੀ ਆਦੇ ਤਾਂ ਅਜਰੇ ਰਿਸਾਲਤ ਖੇਨ ਹੱਥਾਂ ਤੇ ਜਾਮ ਰਜ ਰੁੰਡੇ ਮੂਸਾ ਕਾਜ਼ਮ ਅਲੈ ਸਲਾਮ ਦਾ ਬਚੜਾ ਤੇ ਇਹਦੇ ਪਾਸੇ ਦੇਖ ਕੇ ਖੜਾ ਦੇ ਕਮੀਨਾ ਕੁਝ ਤਾਂ ਹਯਾ ਕਰਿਆ ਮੇਰੀ ਤਾਂ ਹਿੱਕਾ ਧੀਏ ਜੇ ਕੋ ਅਜ ਰੋਵਣ ਦਾ ਨਾ ਹੀ ਨਹੀਂ ਉਹ ਜਵਾਨ ਉਜ਼ਾਹਰ ਮਿਲੇ ਸੁੱਟਦਾ ਬਹਦਾ ਦੀਵਾਰਾਂ ਦੇ ਸਾਰੇ ਗਿਣਦਾ ਭੇਣੀ ਦੇ ਰਾ ਦੇ ਦਾ ਦੇ ਅੱਜ ਮੇਰਾ ਵਤਨ ਹੋਵੇ ਮੇਰੀਆਂ ਭੇਣੀ ਹੋਵੇ ਨਾ ਬਿਸਮਿਲਾ ਦਰਵਾਜ਼ੇ ਤੇ ਆ ਖੜੇ ਚਾਚਾ ਸਹੀ ਅੱਗੇ ਜੋ ਆਵਿਆ ਆ ਕੇ ਹੱਕਲ ਮਾਰਿਆ ਬਚੜਾ ਮਾਸੂਮਾ ਮੇਰੀ ਸੈਣ ਭਜਦੀ ਲੱਗੀ ਆਵਿਆ ਸਾਰੀ ਦਿਹਾੜ ਦਾ ਥੱਕਾ ਹੋਇਆ ਸੈਦ ਧੀ ਕੁਹਾਂ ਦੇ ਨਾਲ ਲਾਵਿਆ ਥਕਾਨ ਖਤਮ ਹੋਵੇ ਦੀ ਆਈਆ ਉਹ ਜਵਾਨੋ ਆਈ ਦਰਵਾਜ਼ੇ ਚ ਆ ਕੇ ਖੜੋ ਨਹੀਂ ਸਗਾ ਰੋਂਦਾ ਹੋਇਆ ਜ਼ਮੀਨ ਤੇ ਬਹਿ ਗਏ ਹੱਕਲ ਮਾਰ ਕੇ ਆਦੇ ਬਚੜਾ ਮਾਸੂਮਾ ਬਾਬੇ
ਮੇਰੇ ਕੋ ਘੇ ਨਾ ਮੰਜਿਆ, ਮੇਰੇ ਜਿਗਰ ਕੋ ਜ਼ਹਿਰ ਖਾ ਗਈ ਏ। 4 ਸਾਲਾਂ ਦੀ ਸਯਦਾ ਦੀ ਭਜਦੀ ਲੱਗੀ ਆਈ ਏ, ਦੌੜਦੀ ਲੱਗੀ ਆਈ ਏ, ਤੇਰੀ ਹਯਾਤੀ ਹੋਵੇ ਆ। ਨਿੱਕਿਆ ਨਿੱਕਿਆ ਬਈ ਪਿਓ ਦੇ ਗੱਲ ਚ ਪਾ ਗਿਆ ਦੇ ਬਾਬਾ, ਕੌਣ ਮਰੇ ਦੇ ਰਹਿਦੀ ਆਦੇ ਤੂੰ ਦਗੇ ਗੁਗੋ ਜਨਵਿਆ ਦਾ ਦੇ ਮੇਰਾ ਛੋਟਾ ਸਾਨੇ ਤੇ ਗੁਗਿਨ ਗਿਨ ਵੈਸਾ। ਸਯਦਾ ਦੇ ਬਚੜਾ ਬਿਸਮਿਲਾ ਬਿਸਮਿਲਾ ਹੁਸੈਨ ਦੀ ਮਹਾਰਾਜੀ ਹੋ ਵੀ ਆ। ਸਯਦਾ ਦੇ ਬਚੜਾ ਮੇਕੋ ਜ਼ਹਰ ਮਿਲ ਗਈ ਏ, ਮੇਲਾ ਜ਼ੇਦਾ ਮਹਿਮਾਨ ਆ, ਮੈਂ ਖੜ ਨਾ ਸਕਦਾ, ਮੇਕੋ ਬਿਸਤਰ ਬਣਾ ਦੇ ਆ। 4 ਸਾਲਾਂ ਦੀ ਸਯਦਾ ਦੀ ਬੇਜਾਨ ਬਿਸਤਰ ਬਣਾਵਣ ਤੁਰ ਪਈ ਏ, ਇੱਕ ਪਾਸੂ ਬਣੇ ਦੀ ਏ, ਬੇ ਪਾਸੂ ਵਿਲਟੀ ਵੇਂਦੇ ਆ, ਬੇ ਪਾਸੂ ਬਣੇ ਦੀ ਏ, ਬੇ ਪਾਸੂ ਵਿਲਟੀ ਜ ਵੇਂਦੇ ਆ ਦੀ। ਮੇਕੋ ਬਿਸਤਰ ਬਣਾਵਣ ਦਾ ਜੋ ਨਹੀਂ ਆਦਾ। ਸਯਦਾ ਦੇ ਬਸ ਬਚੜਾ ਤੇ ਕੁੜਾ ਨਹੀਂ ਆਂਦਾ, ਧੀ ਦੇ ਵਾਲ ਬੈਠਾ ਚੁੰਮਦੇ। ਸਯਦਾ ਦੇ ਬਚੜਾ ਲੱਗੀ ਵੰਜ ਨਾਨਕੇ ਵੇੜੇ, ਹੁਣ ਮਾਂ ਕੋ ਸਰ ਗਿਨਾ। ਚਾਚਾ ਸਹੀ ਲਾਸਤਾ ਤੁਹਾਡਾ ਸੁਣਾ ਹੋਏ, ਬੇਜਨ ਬਜ਼ੁਰਗ ਪੜਦੇ ਰਹਿੰਦੇ ਹਨ, ਦੁਆ ਮੰਗੀ ਕਰ ਅੱਲਾ, 7 ਪੁੱਤਰ ਨੇ ਵੀ ਇੱਕ ਧੀ ਜ਼ਰੂਰ ਨੇ ਵੀ ਆ। ਪਿਓ ਦਾ ਖਾ ਮੰਨ ਕੇ ਮੇਰੀ ਸ਼ਹਿਜ਼ਾਦੀ ਟੁਰਦਾ ਪਈ ਏ, ਇੱਕ ਦਮ ਚਹਿੰਦੀ ਏ ਬਾਬੇ ਦੋ ਦੇਹਦੀ ਏ ਆ, ਰੋਂਦੀ ਹੋਈ ਜ਼ਮੀਨ ਤੇ ਬਹਿ ਵੈਂਦੀ ਆ ਦੀ ਏ ਬਾਬਾ ਮੈਂ ਕਾਡ ਕਰੇ ਨੀ ਆ ਮੇਰਾ ਵੇਦਾ ਲਾਦੇ ਆਦੇ ਤੇ ਗੁਗਲਾ ਛੋੜ ਕੇ ਕਿਵੇਂ ਵਜਾ ਮੈਂ ਦੁਖੀ ਦਾ ਬਾਬਾ। ਨਾਨਕੇ ਵੇੜੇ ਚ ਆ ਗਏ, ਤੁਹਾਡੀ ਵੱਡੀ ਸਹਿਣ ਦੀ ਕਿਹੜੀ ਹਾਲਤ, ਜ਼ਮੀਨ ਤੇ ਬੈਠੀ ਏ ਮਖਦੂਮਾ, ਸਰ ਤੇ ਚਾਦਰ ਕੋਈ ਨਹੀਂ, ਵਾਲ ਖੁੱਲੇ ਹੋਏ ਨਾ, ਮਾਤਮ ਕਰੇ ਦੀ ਬੈਠੀ ਏ। ਹਾਏ ਰਜ਼ਾ ਦਾ ਬਾਬਾ, ਹਾਏ ਬਗਦਾਦ ਦਾ ਕਹਿਦੇ ਆ। 4 ਸਾਲਾਂ ਦੀ ਬੱਚੀ ਨੇੜੇ ਆ ਕੇ ਖੜ ਗਈ ਏ, ਆਦੀ ਅੰਮਾ ਮੇਰਾ ਬਾਬਾ ਬੈਠਾ ਸਾਡੇ ਦਈਆ। ਬੀਬੀ ਆਦੀ ਏ ਬਚੜਾ ਲੱਗੀ ਵਾਂਜ ਪਿਓ ਕੁਆਕ ਬਾਨੀ, ਹੁਣ ਅੱਜ ਰੋਂਦੀ ਏ ਮੇਰੀ ਡਾਢੀ ਮਜਬੂਰੀ ਏ, ਅੱਜ ਤ੍ਰੀਜੀ ਦਿਹਾੜੇ ਸਾਡੇ 7ਵੇਂ ਇਮਾਮ ਕੋ ਜ਼ਹਰ ਮਿਲ ਗਈ ਏ ਆ। ਮੈਂ ਇਮਾਮ ਦੀ ਫੂੜੀ ਤੇ ਬੈਠੀਆਂ, ਮੈਂ ਆ ਨਹੀਂ ਸਕਦੀ ਆ। ਭਾਈ ਜਾਨ ਜਰਾ ਸਯਦਾਦੀ ਕੋ ਪਤਾ ਲੱਗੇ, 4 ਸਾਲਾਂ ਦੀ ਮਾਸੂਮਾ ਕੋ ਜੋ ਮੇਰੀ ਮਾਂ ਨਹੀਂ ਆਂਦੀ ਆ, ਉਹਨਾਂ ਕਦਮਾਂ ਤੇ ਵਾਪਸ ਟੁਰ ਪਈ ਏ। ਤੇਰੇ ਪੀਰ ਦੀ ਕਿਹੜੀ ਹਾਲਤ ਏ, ਜ਼ਮੀਨ ਤੇ ਬੈਠੇ ਰਜ਼ਾ ਦਾ ਭਿਰਾ, ਖੂਨ ਦੀਆਂ ਉਲਟੀਆਂ ਬੈਠਾ ਕਰੇ ਦਏ ਆ। ਓ ਜਵਾਨਾ, ਓ 4 ਸਾਲਾਂ ਦੀ ਸਯਦਾਦੀ ਏ ਆ, ਕਾਂਡਾ ਲੈ ਪਾਸੂ ਆ ਕੇ ਆ, ਪਿਓ ਕੁਹਾਂ ਦੇ ਲਾ ਲਾ ਕੇ ਆਦੀ ਕਹਿ ਦਾਰਾ ਬੈਠਾ ਦੇ ਦੇ ਆ। ਸਯਦਾ ਦੇ ਮਾਨ ਵੀ ਆਇਆ ਦੇ ਮੈਂ ਗੁਣ ਸਿਆ, ਮੇਰੇ ਚਾਚੇ ਕਿਹੜੀ ਜਾਤ ਰਹਦੇ। ਸਾਰੇ ਦੁਆ ਦੇ ਹੱਥ ਚੋ ਸਾਰੇ ਅੱਲਾਹੁਮਾ ਜਲ ਵਲੀਏ ਕਲ ਫਰਾਜ, ਮੇਰਾ ਅੱਲਾਹ ਹੁਣ ਇਲਾ ਦੇ ਵਾਰਿਸ ਕੋ ਜਲਦੀ ਭੇਜ। ਬਿਸਮਿਲਲਾ, ਮੇਰੇ ਹਿੱਸੇ ਦੀ ਮੁਕਾਨ ਹੋ ਗਈ, ਬਸ ਮੈਂ ਇੱਥੇ ਹੀ ਛੁੜੇਂਦਾ ਪੀਆਂ। ਸਯਦਾ ਦੇ ਬਚੜਾ ਅੱਜ ਦੇ ਬਾਅਦ ਤੈ ਬਹਿਰ ਨਹੀਂ ਵਜਣਾ, ਤੂੰ ਪਰਦਾਦਾਰੇ ਤੂੰ ਸਯਦਾ ਦੀ ਏ ਆ। 4 ਸਾਲਾਂ ਦੀ ਬੱਚੀ ਕੋ ਬਹਿ ਜਾਂ ਜਦਾ ਪਤਾ ਲੱਗਿਆ ਆਪਣੀ ਜ਼ਾਤ ਦਾ ਬੁਰਕਾ ਚ ਪਾਇਆ ਸਾ, ਨਾਨਕੇ ਵੇੜੇ ਚ ਲੱਗੀ ਆਈਏ ਹਕਲ ਮਾਰ ਕੇ ਆ ਦੀਏ ਨਾਨਾ, ਇਹਨਾਂ ਲੋਗਾ ਕੋ ਆਗ ਸਾਰੇ ਘਰੋਂ ਟੁਰ ਵਜੇ ਨਾ, ਆਦੇ ਬਚੜਾ ਮੁਕਾ ਡੇਵਣ ਇਹਨਾਂ ਦੀ ਜਿਹਦੀ ਫੂੜੀ ਵਿੱਚ ਆਈ ਬੈਠੇ, ਉਹਦੀ ਕੈਦ ਵਾਸਤੇ ਇੱਕ ਦਫਾ ਮੈਨੂੰ ਦੇਖਾ। ਮੋਮੇ ਨਿਗਾਹ ਕੀਤੀ ਏ ਸ਼ਾਂਜੀ, 4 ਸਾਲਾਂ ਦੀ ਸਯਦਾ ਦੀ ਏ, ਸਰ ਤੇ ਬੁਰਕਾ ਪਈ ਖੜੀ ਏ ਆ, ਵੱਧੇ
ਬੱਚੀ ਕੋ ਗੱਲ ਦੇ ਨਾਲ ਲਾਵਾਂ, ਛੇ ਕਦਮ ਪਿੱਛਾ ਤੇ ਅੱਡ ਗਈ ਹੈ ਆਦੇ ਨਾਨਾ, ਮੈਂ ਕੋ ਹੱਥ ਨਾ ਲਾਵੇ ਮੈਂ ਸਯਾਦ ਜ਼ਾਦੀਆਂ ਆਦੇ, ਮੈਂ ਕੋ ਆਜ ਪਤਲ ਕਰੋ ਮਾਤਮ ਜੀ ਬਿਸਮਿਲਲਾ ਹੁਸੈਨ ਦੀ ਮਹਾਰਾਜ ਦੀ ਹੋਵੀ ਆਦੀ ਹੈ, ਮੈਂ ਕੋ ਅੱਜ ਪਤਾ ਲੱਗੇ ਮੈਂ ਰਜ਼ਾ ਮੌਲਾ ਦੀ ਬਦਰੀ ਜੀ ਆ, ਚਾਚਾ ਸਹੀ ਰਜ਼ਾ ਦਾ ਵੀਰਾ ਦੁਨੀਆ ਤੋਂ ਟੁਰ ਗਏ, ਹੁਣ ਜਿਹੜੇ ਮਾਤਮੀ ਵੇੜ ਕਰਕੇ ਰੋਵਣ ਦੇ ਆਦੀ ਹੋ, ਮੋਮਿਨ ਬਾਜ਼ਾਰ ਚ ਆ ਕੇ ਕਫਾ ਨੀ ਖਿਦੈ ਕਫੂਰ ਖਿਦੈ ਆ, ਜਿਹੜਾ ਵਾਪਸ ਹੈ ਤਾਂ ਡੂਹੇ ਤਾਕ ਬੰਦ ਨਜ਼ਰੇ ਨਾ ਦਕਲ ਬਾਪ ਕੀਤੀ ਏ ਆ, ਅੰਦਰੋਂ ਆਵਾਜ਼ ਆਦੀ ਏ ਕੌਣ ਆ ਦੇ ਬਚੜਾ ਤੇਰਾ ਬਾਬਾ ਅਬੂ ਬਸੀਰਾ, ਕਲਮਾਰ ਕਿਆ ਦੇ ਮੇਰਾ ਲਾਲ, ਜਿਨ੍ਹਾਂ ਦੇ ਘਰ ਮਤਾਮ ਹੋਵੇ ਨੇ ਉਹਨਾਂ ਦੇ ਦਰਵਾਜ਼ੇ ਬੰਦ ਨਹੀਂ ਆਉਂਦੇ ਆ, ਦਰਵਾਜ਼ੇ ਖੁੱਲੇ ਰਹਿੰਦੇ ਨਾ ਉਹਨਾਂ ਦੇ ਘਰ ਮੁਕਾਣੀ ਆਵਣਾ ਆਉਂਦੇ ਆ, ਭਾਈ ਜਾਨ ਦੀਵਾਰ ਤੇ ਮੱਥਾ ਮਾਰ ਕੇ ਆਦੀਏ ਬਾਬਾ, ਮੈਂ ਕੁੱਕੇ ਮੁਕਾਣੀ ਦੀ ਲੋੜ ਕੋਈ ਨਹੀਂ, ਮੁਕਾਣ ਦੇ ਅਸਲ ਵਾਰੇ ਸਾ ਗਏ ਨਾ ਬਚੜਾ ਕੌਣ ਵਾਰੇ ਸਹੇ ਨਾ, ਆਦੀਏ ਬਾਬਾ ਤੁਸਾਂ ਬਾਜ਼ਾਰ ਗਏ ਉਹ ਨੂਰ ਦੀਆਂ ਮਾਰੀ ਲੱਥੀਏ ਆ, ਪਰਦਾਦਾਰ ਬੀਬੀਆਂ ਬਹਿਰ ਆ ਗਈਆਂ ਨਾ ਬਚੜਾ ਨਾ ਦਸਾ, ਸ਼ਾਜੀ ਦੂਆ ਹੱਥਾਂ ਦੇ ਨਾਲ ਮਾਤਮ ਕਰਕੇ ਬੈਠੀ ਆਦੀ ਏ, ਜਿਹੜੀ ਹੱਥ ਰੱਖ ਟੁਰਦੀ ਆਈ ਓ ਪਾਸੇ ਤੇ ਮਾਲੂਮ ਥੀਂਦੇ ਜ਼ਹਰਾ ਏ ਆ, ਜੇ ਕੋ ਫਿਜ਼ਾ ਪਟੀਆਂ